ਜੰਮਿਆ ਸੀ ਪੁੱਤ ਮਾਪੇ ਚਾਵਾਂ ਨਾਲ ਓਏ, ਚੱਲਦੇ ਸੀ ਸਾਂਝੀ ਦੇ ਸਾਹਾਂ ਨਾਲ ਓਏ। ਪਹਿਲੀ ਲੋਹੜੀ ਪੂਰੀ ਰੱਜ ਕੇ ਮਨਾਈ ਸੀ, ਪਿੰਡ ਵਿੱਚ ਵੰਡੀ ਕਹਿੰਦੇ ਮਠਿਆਈ ਸੀ। ਮਾਪੇ ਆਣੇ ਮੁੰਡਾ ਸੀ ਗਲਾਇਆ ਪੜ੍ਹਨੇ, ਬਣ ਕੇ ਵਕੀਲ ਪੁੱਤ ਕੇਸ ਲੜਨੇ। ਦਸਵੀਂ ਦੇ ਤੱਕ ਮੁੰਡਾ ਚੰਗਾ ਪੜਿਆ, ਨਾ ਹੁਣ ਤੱਕ ਕਹਿੰਦੇ ਕਿਸੇ ਨਾਲ ਲੜਿਆ। ਹੌਲੀ ਹੌਲੀ ਮੁੰਡਾ ਵੱਡਾ ਹੋਣ ਲੱਗਿਆ, ਬਾਪੂ ਦਾ ਵੀ ਚੈਣ ਵਹਿਣ ਖੋਣ ਲੱਗਿਆ। ਪਹਿਲਾ ਲਾਂਬਾ ਆਇਆ ਜਦੋਂ ਘਰੇ ਪੁੱਤ ਦਾ, ਕੱਲਾ ਬਹਿ ਕੇ ਬਾਪੂ ਫਿਰ ਰੋਣ ਲੱਗਿਆ। ਫਿਰ ਆ ਕੇ ਮੁੰਡਾ ਨਸ਼ਿਆਂ ਚ ਬਹਿ ਗਿਆ, ਮਾਪਿਆਂ ਦੇ ਚਾਵਾਂ ਦਾ ਪਹਾੜ ਟਹਿ ਗਿਆ। ਪੈਸੇ ਪਿੱਛੇ ਮਾਂ ਨੂੰ ਸਤਾਉਣ ਲੱਗਿਆ, ਜਾਣ ਜਾਣ ਮਾਪੇ ਉਹ ਰਵਾਉਣ ਲੱਗਿਆ। ਲੈ ਲਿਆ ਬੁਲਟ ਘਰੇ ਜਿੱਦ ਕਰਕੇ, ਬਾਪੂ ਨੇ ਦਵਾ ਤਾਂ ਕਿਤੋਂ ਪੈਸੇ ਫੜ ਕੇ। ਸਾਰਾ ਦਿਨ ਰੋੜਾਂ ਉੱਤੇ ਮਾਰੇ ਗੇੜੀਆਂ, ਲੋਕਾਂ ਦੀਆਂ ਧੀਆਂ ਪੈਣਾ ਕਈ ਛੇੜੀਆਂ। ਹੌਲੀ ਹੌਲੀ ਨਸ਼ੇ ਦਾ ਜੀ ਆਦੀ ਹੋ ਗਿਆ, ਚੰਗੇ ਕੰਮਾਂ ਵਿੱਚ ਕਹਿੰਦੇ ਫਾਡੀ ਹੋ ਗਿਆ। ਪੁੱਤ ਮਾਪਿਆਂ ਦਾ ਮਿੱਤਰਾਂ ਨੇ ਪੱਟਿਆ, ਨਸ਼ੇ ਵਿੱਚੋਂ ਦੱਸੋ ਕਿਹਨੇ ਕੀ ਕੱਟਿਆ। ਟੀਕਿਆਂ ਦੇ ਨਾਲ ਉਹਨੇ ਬਾਹਾਂ ਬਿੰਨੀਆਂ, ਖਾ ਜਾਂਦਾ ਗੋਲੀਆਂ ਸੀ ਖੋਰੇ ਕਿੰਨੀਆਂ। ਰਾਜੀ ਨੀ ਉਹ ਮੁੰਡਾ ਕਹਿੰਦੇ ਘਰੇ ਵੜ ਕੇ, ਮਾਪੇ ਡੀਕਦੇ ਵੀ ਰਹਿੰਦੇ ਗੇਟਾਂ ਵਿੱਚ ਖੜਕੇ। ਹੋਇਆ ਸੀਗਾ ਮੁੰਡਾ ਹਾਲੇ 24 ਸਾਲ ਦਾ, ਫੇਲ ਹੋਇਆ ਦਿਲ ਕਹਿੰਦੇ ਮਾਂ ਦੇ ਲਾਲ ਦਾ। ਭੁੱਬਾ ਮਾਰ ਮਾਂ ਫਿਰ ਰੋਣ ਲੱਗ ਪਈ, ਆਪਣੇ ਹੀ ਹੋਸ਼ ਨੂੰ ਹੀ ਖੋਣ ਲੱਗ ਪਈ। ਉੱਠੀ ਜਦੋਂ ਘਰੋਂ ਮੁੰਡੇ ਦੀ ਜੀ ਅਰਥੀ, ਲਾਸ਼ ਵੱਲ ਵੇਖ ਕੰਬ ਗਈ ਸੀ ਧਰਤੀ। ਮਾਪਿਆਂ ਦੇ ਚਾਵਾਂ ਨੂੰ ਵੀ ਲੁੱਟ ਲੈ ਗਿਆ, ਪਿੰਡ ਵਿੱਚ ਖੁਸ਼ੀਆਂ ਦਾ ਕਾਲ ਪੈ ਗਿਆ। ਦਿਓਲ ਫਰਵਾਹੀ ਵਾਸੀ ਇਹੋ ਆਖਦਾ, ਮਰੇ ਨਾ ਜੀ ਪੁੱਤ ਕਦੇ ਕਿਸੇ ਬਾਪ ਦਾ। ਨਸ਼ਿਆਂ ਨੂੰ ਜ਼ਿੰਦਗੀ ਚੋਂ ਸਾਫ ਕਰ ਦੋ, ਭੁੱਲ ਚੁੱਕ ਹੋਈ ਜੇ ਕੋਈ ਮਾਫ ਕਰ ਦੋ, ਭੁੱਲ ਚੁੱਕ ਹੋਈ ਜੇ ਕੋਈ ਮਾਫ ਕਰ ਦੋ।